हाँ जी, सत श्री अकाल जी। अज मैं तुहानूं दसूँगा कि पंजाब गौरमेंट ने एक नोटिफिकेशन इशू की सी, वो सीगी जी एग्जैम्पशन फ्रॉम टाइपिंग प्रोफिशेंसी। मतलब कि टाइपिंग की जिहड़ी महारत है, टाइपिंग की निपुणता तो छूट मिल सकती है, तो किन्ना इंपलॉइज़ नूं मिल सकती है, किहड़ी पोस्ट लई मिल सकती है, तो कदों नोटिफिकेशन इशू की सी, उहदे बारे गल करते जी। पंजाब गौरमेंट ने 1 ਅਕਤੂਬਰ 1985 ਨੂੰ 85 ਦੇ ਵਿੱਚ ਇੱਕ ਨੋਟੀਫਿਕੇਸ਼ਨ ਇਸ਼ੂ ਕੀਤੀ ਸੀ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਫੈਸਲਾ ਲਿਆ ਸੀ ਕਿ ਉਹਨਾਂ ਅੰਗਹੀਨ ਫਿਜ਼ੀਕਲ ਹੈਂਡੀਕੈਪਟ ਜਿਹੜੇ ਹੈਗੇ ਆ, ਉਮੀਦਵਾਰ ਹੈਗੇ ਆ, ਕੈਂਡੀਡੇਟਸ ਹੈਗੇ ਆ, ਪਰਸਨਸ ਹੈਗੇ ਨੇ, ਉਹਨਾਂ ਅੰਗਹੀਨ ਵਿਅਕਤੀਆਂ ਨੂੰ ਜਿਹੜੇ ਲਿਖੇ ਇੱਥੇ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਓਨਲੀ ਦੋਜ਼ ਫਿਜ਼ੀਕਲ ਹੈਂਡੀਕੈਪਟ ਪਰਸਨ ਇਨ ਹੂਜ਼ ਕੇਸ ਦਾ ਸਿਵਲ surgeon of the district to which he she belongs certified that he oblique she is physical incapable of typewriting may be exempted from the proficiency in typewriting। ਸੋ ਇਹਦਾ ਮਤਲਬ ਪੰਜਾਬੀ 'ਚ ਇਹ ਹੋਇਆ ਕਿ ਪੰਜਾਬ ਗੌਰਮੈਂਟ ਨੇ ਉਹਨਾਂ ਫਿਜ਼ੀਕਲ ਜਿਹੜੇ ਹੈਗੇ ਆ ਹੈਂਡੀਕੈਪਟ ਪਰਸਨ ਨੂੰ ਟਾਈਪਿੰਗ ਪ੍ਰੋਫੀਸ਼ੈਂਸੀ ਮੀਨਸ ਜਿਹੜੀ ਟਾਈਪਿੰਗ ਨਿਪੁੰਨਤਾ ਤੋਂ ਛੋਟ ਦੇਣ ਦਾ ਫੈਸਲਾ ਕੀਤਾ ਸੀ, ਜਿਨ੍ਹਾਂ ਨੂੰ ਉਸ ਪਰਸਨ ਜਿਹੜੇ ਪਰਸਨ ਹੋਣਗੇ ਉਹਨਾਂ ਦੇ ਸੰਬੰਧਿਤ ਡਿਸਟ੍ਰਿਕਟ ਜਿਹੜੇ ਹੋਣਗੇ, ਸੰਬੰਧਿਤ ਜ਼ਿਲ੍ਹੇ ਦੇ ਸਿਵਲ ਸਰਜਨ ਨੇ ਤਸਦੀਕ ਕੀਤਾ ਹੋਵੇ, ਸਰਟੀਫਾਈਡ ਕੀਤਾ ਹੋਵੇ ਕਿ ਉਹ ਸੰਬੰਧਿਤ ਜਿਹੜਾ ਹੈਗਾ ਫਿਜ਼ੀਕਲ ਹੈਂਡੀਕੈਪਟ ਜਿਹੜਾ ਵਿਅਕਤੀ ਹੈਗਾ, ਕੈਂਡੀਡੇਟ ਹੈਗਾ, ਟਾਈਪਿੰਗ ਕਰਨ ਵਿੱਚ ਅਸਮਰਥ ਹੈਗਾ, ਇਨਕੈਪੇਬਲ ਹੈਗਾ, ਟਾਈਪਿੰਗ ਟੈਸਟ ਦੇਣ ਵਿੱਚ ਇਨਕੈਪੇਬਲ ਹੈਗਾ, ਟਾਈਪਿੰਗ ਜਿਹੜਾ ਹੈਗਾ ਉਹ ਨਹੀਂ ਕਰ ਸਕਦਾ, ਤਾਂ ਉਸ ਵਿਅਕਤੀ ਨੂੰ, ਉਸ ਸੰਬੰਧਿਤ ਜਿਹੜਾ ਹੈਗਾ ਵਿਅਕਤੀ ਨੂੰ, ਕੈਂਡੀਡੇਟ ਨੂੰ, ਉਮੀਦਵਾਰ ਨੂੰ ਟਾਈਪਿੰਗ ਨਿਪੁੰਨਤਾ ਦੇ ਵਿੱਚ ਛੋਟ ਮਿਲ ਸਕਦੀ ਆ। ਸੋ ਤੁਸੀਂ ਸਮਝ ਗਏ ਹੋਵੋਗੇ ਕਿ ਪੰਜਾਬ ਗੌਰਮੈਂਟ ਨੇ ਜਦੋਂ ਇਹ ਨੋਟੀਫਿਕੇਸ਼ਨ ਇਸ਼ੂ ਕੀਤੀ ਸੀ ਤਾਂ ਉਹਨਾਂ ਫਿਜ਼ੀਕਲ ਅੰਗਹੀਨ ਜਿਹੜੇ ਉਮੀਦਵਾਰਾਂ ਨੂੰ ਟਾਈਪਿੰਗ ਨਿਪੁੰਨਤਾ ਵਿੱਚ ਛੋਟ ਦਿੱਤੀ ਸੀ ਉਸ ਬੇਸ 'ਤੇ ਜੇਕਰ ਉਸ ਦੇ ਜਿੱਥੋਂ ਦਾ ਰਹਿਣ ਵਾਲਾ ਹੈਗਾ ਉਸ ਜ਼ਿਲ੍ਹੇ ਦੇ ਸੰਬੰਧਿਤ ਜਿਹੜੇ ਹੈਗੇ ਜ਼ਿਲ੍ਹੇ ਦੇ ਸਿਵਲ ਸਰਜਨ ਨੇ ਜੇਕਰ ਇਹ ਤਸਦੀਕ ਕੀਤਾ ਹੋਵੇ ਕਿ ਉਹ ਟਾਈਪਿੰਗ ਦੇ ਵਿੱਚ ਇੱਕ ਸਰਟੀਫਿਕੇਟ ਇਸ਼ੂ ਕਰਦਾ, ਕਿ ਸਰਟੀਫਾਈਡ ਕਰਦਾ ਕਿ ਟਾਈਪਿੰਗ ਕਰਨ ਵਿੱਚ ਅਸਮਰਥ ਹੈਗਾ। ਉਸ ਤੋਂ ਬਾਅਦ ਪੰਜਾਬ ਗੌਰਮੈਂਟ ਨੇ 2 ਨਵੰਬਰ 1999 ਦੇ ਵਿੱਚ ਇੱਕ ਨੋਟੀਫਿਕੇਸ਼ਨ ਇਸ਼ੂ ਕੀਤੀ ਸੀ। ਇਸ ਤੋਂ ਪਹਿਲਾਂ ਇੱਕ ਹੋਰ ਕਲੀਅਰ ਗੱਲ ਕਰਦਾ ਕਿ 1985 ਦੇ ਵਿੱਚ ਜਿਹੜੀ ਨੋਟੀਫਿਕੇਸ਼ਨ ਇਸ਼ੂ ਕੀਤੀ ਸੀ, ਇਹ ਡਾਇਰੈਕਟ ਰਿਕਰੂਟਮੈਂਟ ਦੇ ਅੰਡਰ ਕਲਰਕ ਦੀ ਪੋਸਟ ਲਈ ਕੀਤੀ ਸੀਗੀ। ਸਿੱਧੀ ਭਰਤੀ ਅਧੀਨ ਕਲਰਕ ਦੀ ਪੋਸਟ ਲਈ ਕੀਤੀ ਸੀ ਜਿਹੜੀ ਇਹ ਛੋਟ ਦਿੱਤੀ ਸੀਗੀ। ਤੇ ਉਸ ਤੋਂ ਬਾਅਦ 2 ਨਵੰਬਰ 1999 ਨੂੰ ਪੰਜਾਬ ਗੌਰਮੈਂਟ ਨੇ ਇੱਕ ਹੋਰ ਨੋਟੀਫਿਕੇਸ਼ਨ ਇਸ਼ੂ ਕੀਤੀ ਸੀ, ਜੋ ਉੱਪਰ ਵਾਲੇ ਇੰਸਟਰਕਸ਼ਨ ਜਿਹੜੇ ਸੀਗੇ ਉਹ ਐਜ਼ ਇਟ ਹੀ ਇੰਪਲੀਮੈਂਟ ਸੀਗੇ, ਬਟ ਉਹਦੇ ਵਿੱਚ ਪਾਰਸ਼ਲ ਮੋਡੀਫਿਕੇਸ਼ਨ ਕੀਤੀ ਸੀ। ਉਹਦੇ ਵਿੱਚ ਕੀ ਲਿਖਿਆ ਸੀਗਾ ਉਹ ਵੀ ਮੈਂ ਪੜ੍ਹ ਕੇ ਸੁਣਾ ਦਿੰਦਾ ਤੁਹਾਨੂੰ। ਦਿਸ ਐਗਜ਼ੈਂਪਸ਼ਨ ਫਰੋਮ ਪ੍ਰੋਫੀਸ਼ੈਂਸੀ ਇਨ ਟਾਈਪ ਰਾਈਟਿੰਗ ਸ਼ੈਲ ਬੀ ਗ੍ਰਾਂਟਡ ਟੂ ਆਲ ਦਾ ਫਿਜ਼ੀਕਲ ਇਨਕੈਪੇਬਲ ਪਰਸਨ ਹੂ ਵਿਲ ਪ੍ਰੋਡਿਊਸ ਮੈਡੀਕਲ ਸਰਟੀਫਿਕੇਟ ਐਜ਼ ਸਟੇਟਡ ਇਨ ਪੈਰਾ 1 ਅਬਵ ਵਿਦਾਊਟ ਐਨੀ ਕੰਸੀਡਰੇਸ਼ਨ ਟੂ ਦਾ ਮੋਡ ਆਫ ਦੇਅਰ ਰਿਕਰੂਟਮੈਂਟ ਐਜ਼ ਕਲਰਕ। ਐਜ਼ ਇਟ ਹੀ ਸੇਮ ਜਿਹੜੀ ਹੈਗੀ ਕੀਤੀ ਸੀ, ਪਰ ਉਹਦੇ 'ਚ ਪਾਰਸ਼ਲ ਮੋਡੀਫਿਕੇਸ਼ਨ ਇਹ ਸੀ ਕਿ ਕਲਰਕ ਦੀ ਪੋਸਟ ਲਈ ਫਿਜ਼ੀਕਲ ਜਿਹੜੇ ਹੈਗੇ ਆ ਹੈਂਡੀਕੈਪਟ, ਫਿਜ਼ੀਕਲ ਇਨਕੈਪੇਬਲ ਜਿਹੜੇ ਹੈਗੇ ਆ ਪਰਸਨ ਹੈਗੇ ਆ, ਉਹਨਾਂ ਨੂੰ ਛੋਟ ਮਿਲ ਸਕਦੀ ਹੈ ਟਾਈਪਿੰਗ ਪ੍ਰੋਫੀਸ਼ੈਂਸੀ ਦੇ ਵਿੱਚ, ਟਾਈਪਿੰਗ ਨਿਪੁੰਨਤਾ ਤੋਂ ਛੋਟ ਮਿਲ ਸਕਦੀ ਹੈ ਜੇਕਰ ਸਿਵਲ ਸਰਜਨ ਨੇ ਤਸਦੀਕ ਕੀਤਾ ਹੋਵੇ ਕਿ ਉਹ ਟਾਈਪਿੰਗ ਟੈਸਟ ਦੇਣ 'ਚ ਜਾਂ ਟਾਈਪਿੰਗ ਕਰਨ ਵਿੱਚ ਅਸਮਰਥ ਹੈਗੇ ਆ, ਇਨਕੈਪੇਬਲ ਹੈਗੇ ਆ। ਪਰ ਇਹ ਡਾਇਰੈਕਟ ਰਿਕਰੂਟਮੈਂਟ ਨਹੀਂ, ਸਾਰੇ ਹੀ ਇਸ ਵਿੱਚ ਜਿਹੜੀ ਹੈਗੀ ਆ ਅਪੁਆਇੰਟਮੈਂਟ ਦਾ ਮੋਡ ਨਹੀਂ ਦੇਖਿਆ ਜਾਊਗਾ, ਭਰਤੀ ਦਾ ਮੋਡ ਨਹੀਂ ਦੇਖਿਆ ਜਾਊਗਾ ਰਿਕਰੂਟਮੈਂਟ ਦਾ। ਉਹ ਚਾਹੇ ਪ੍ਰਮੋਸ਼ਨ ਦਾ ਹੋਵੇ ਆਪਾਂ ਕਹਿ ਸਕਦੇ ਹਾਂ, ਤੇ ਚਾਹੇ ਉਹ ਸਿੱਧੀ ਭਰਤੀ ਦਾ ਹੋਵੇ, ਚਾਹੇ ਡਾਇਰੈਕਟ ਰਿਕਰੂਟਮੈਂਟ ਦਾ ਹੋਵੇ, ਚਾਹੇ ਪ੍ਰਮੋਸ਼ਨ ਦਾ ਹੋਵੇ। ਸੋ ਜਿਹੜਾ ਵੀ ਮੋਡ ਹੋਵੇ ਉਹਦੇ ਵਿੱਚ ਕਲਰਕ ਦੀ ਪੋਸਟ ਲਈ ਜੇ ਫਿਜ਼ੀਕਲ ਹੈਂਡੀਕੈਪਟ ਇੰਪਲਾਈ ਜਿਹੜਾ ਹੈਗਾ ਕੈਂਡੀਡੇਟ, ਜੇ ਉਹ ਟਾਈਪਿੰਗ ਨਹੀਂ ਕਰ ਸਕਦਾ ਤਾਂ ਉਹਨੂੰ ਇਸ ਤੋਂ ਛੋਟ ਮਿਲ ਸਕਦੀ ਆ, ਮੁਕੰਮਲ ਛੋਟ ਮਿਲ ਸਕਦੀ ਆ। ਅੱਗੇ ਨੋਟੀਫਿਕੇਸ਼ਨ ਡੇਟਡ 29/8/18 ਅੱਗੇ ਪੰਜਾਬ ਗੌਰਮੈਂਟ ਨੇ 29/8/2018 29 ਅਗਸਤ 2018 ਨੂੰ ਇੱਕ ਨੋਟੀਫਿਕੇਸ਼ਨ ਇਸ਼ੂ ਕੀਤੀ ਆ ਇਨ ਰੈਫਰੈਂਸ ਟੂ ਜਿਹੜੀ ਹੈਗੀ ਹੈ ਨੋਟੀਫਿਕੇਸ਼ਨ 1 ਅਕਤੂਬਰ
1985 ਤੇ 2 ਨਵੰਬਰ 1999 ਦੇ ਰੈਫਰੈਂਸ ਦੇ ਵਿੱਚ ਇਹਦੇ ਵਿੱਚ ਲਿਖਿਆ ਸਮਾਜਿਕ ਸੁਰੱਖਿਆ ਤੇ ਬਾਲ ਵਿਕਾਸ ਵਿਭਾਗ ਤੋਂ ਪ੍ਰਾਪਤ ਸਲਾਹ ਦੇ ਮੱਦੇਨਜ਼ਰ ਸਰਕਾਰ ਵੱਲੋਂ ਉਪਰੋਕਤ ਹਦਾਇਤਾਂ ਉਹੀ ਜੋ 1985 ਤੇ 1999 ਵਿੱਚ ਜਾਰੀ ਕੀਤੀਆਂ ਸੀ ਪੰਜਾਬ ਸਰਕਾਰ ਨੇ, ਉਪਰੋਕਤ ਹਦਾਇਤਾਂ ਨੂੰ ਮੁੜ ਦੁਹਰਾਉਂਦੇ ਹੋਏ ਇਹ ਵੀ ਫੈਸਲਾ ਲਿਆ ਗਿਆ ਹੈ ਕਿ ਜਿਹੜੇ ਅੰਗਹੀਨ ਵਿਅਕਤੀਆਂ ਨੂੰ ਉਕਤ ਹਦਾਇਤਾਂ ਅਨੁਸਾਰ ਟਾਈਪਿੰਗ ਦੀ ਨਿਪੁੰਨਤਾ ਤੋਂ ਮੁਕੰਮਲ ਛੋਟ ਨਹੀਂ ਮਿਲ ਸਕਦੀ ਹੈ ਪਰ ਉਹ ਟਾਈਪ ਕਰ ਸਕਦੇ ਹਨ, ਉਹਨਾਂ ਨੂੰ ਟਾਈਪ ਟੈਸਟ ਵਿੱਚ ਹਰ 10 ਮਿੰਟ ਦੇ ਟੈਸਟ ਪਿੱਛੇ 3 ਮਿੰਟ ਅਤੇ 20 ਸੈਕਿੰਡ ਦਾ ਵਾਧੂ ਸਮਾਂ ਦਿੱਤਾ ਜਾਵੇਗਾ। ਇਸ ਨੋਟੀਫਿਕੇਸ਼ਨ ਜਿਹੜੀ 29 ਅਗਸਤ 2018 ਨੂੰ ਇਸ਼ੂ ਕੀਤੀ ਆ ਪੰਜਾਬ ਗਵਰਨਮੈਂਟ ਨੇ ਕਿ ਉਪਰੋਕਤ ਹਦਾਇਤਾਂ ਅਨੁਸਾਰ ਜੇਕਰ ਕੋਈ ਫਿਜ਼ੀਕਲ ਹੈਂਡੀਕੈਪਟ ਉਮੀਦਵਾਰ ਹੈਗਾ ਜਾਂ ਪਰਸਨ ਹੈਗਾ, ਵਿਅਕਤੀ ਹੈਗਾ, ਜੇ ਟਾਈਪ ਕਰ ਸਕਦਾ ਹੈ, ਟਾਈਪਿੰਗ ਦੀ ਮਤਲਬ ਕਿ ਜੇ ਟਾਈਪਿੰਗ ਦੀ ਇਹ ਲਿਖਿਆ ਕਿ ਜੇਕਰ ਉਪਰੋਕਤ ਹਦਾਇਤਾਂ ਜਿਹੜੀ 1985 ਤੇ 1999 ਚ ਇੰਸਟਰਕਸ਼ਨ ਇਸ਼ੂ ਕੀਤੇ ਸੀ, ਜੇਕਰ ਉਹ ਨੋਟੀਫਿਕੇਸ਼ਨ ਅਨੁਸਾਰ ਕੋਈ ਅੰਗਹੀਨ ਜਿਹੜਾ ਉਮੀਦਵਾਰ ਹੈਗਾ, ਫਿਜ਼ੀਕਲ ਹੈਂਡੀਕੈਪਟ ਪਰਸਨ ਹੈਗਾ, ਕੈਂਡੀਡੇਟ ਹੈਗਾ, ਜੇਕਰ ਉਹਨੂੰ ਮੁਕੰਮਲ ਛੋਟ ਨਹੀਂ ਮਿਲੀ ਹੈਗੀ ਸੰਬੰਧਿਤ ਜ਼ਿਲ੍ਹੇ ਦੇ ਸਿਵਲ ਸਰਜਨ ਤੋਂ ਜਿੱਥੋਂ ਦਾ ਰਹਿਣ ਵਾਲਾ ਨਹੀਂ ਮਿਲ ਸਕਦੀ ਤਾਂ ਉਸ ਨੂੰ ਟਾਈਪਿੰਗ ਦੇ ਟੈਸਟ ਦੇ ਵਿੱਚ ਹਰ 10 ਮਿੰਟ ਤੋਂ ਬਾਅਦ 3 ਮਿੰਟ ਤੇ 20 ਸਕਿੰਟ ਦਾ ਜਿਹੜਾ ਹੈਗਾ ਵਾਧੂ ਟਾਈਮ ਦਿੱਤਾ ਜਾਊਗਾ, ਵਾਧੂ ਸਮਾਂ ਦਿੱਤਾ ਜਾਊਗਾ, ਐਕਸਟਰਾ ਟਾਈਮ ਆ ਜਿਹੜਾ ਅਲਾਟ ਕੀਤਾ ਜਾਊਗਾ, ਗ੍ਰਾਂਟ ਕੀਤਾ ਜਾਊਗਾ ਜੇ ਟਾਈਪਿੰਗ ਦੇ ਵਿੱਚ ਮੁਕੰਮਲ ਛੋਟ ਨਹੀਂ ਮਿਲੀ। ਜੇ ਮਤਲਬ ਕਿ ਪੂਰੀ ਤਰ੍ਹਾਂ ਛੋਟ ਨਹੀਂ ਮਿਲ ਸਕਦੀ ਕਿਸੇ ਅੰਗਹੀਨ ਵਿਅਕਤੀ ਨੂੰ ਟਾਈਪਿੰਗ ਨਿਪੁੰਨਤਾ ਦੇ ਵਿੱਚ ਤਾਂ ਉਹਨੂੰ ਹਰ 10 ਮਿੰਟ ਬਾਅਦ 3 ਮਿੰਟ ਤੇ 20 ਸਕਿੰਟ ਦਾ ਵਾਧੂ ਟਾਈਮ ਆ ਜਿਹੜਾ ਦਿੱਤਾ ਜਾਊਗਾ। ਸੋ ਇਹ ਸੀਗੀ ਜੀ ਟਾਈਪਿੰਗ ਪ੍ਰੋਫੀਸ਼ੈਂਸੀ ਦੇ ਵਿੱਚ ਐਗਜ਼ੈਂਪਸ਼ਨ ਦੇ ਰਿਗਾਰਡਿੰਗ ਇੰਸਟਰਕਸ਼ਨ। ਸੋ ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਨ੍ਹਾਂ ਨੂੰ ਇਸ ਨੋਟੀਫਿਕੇਸ਼ਨ ਬਾਰੇ ਨਹੀਂ ਪਤਾ, ਇਸ ਇੰਸਟਰਕਸ਼ਨ ਬਾਰੇ ਨਹੀਂ ਪਤਾ, ਹਦਾਇਤਾਂ ਬਾਰੇ ਨਹੀਂ ਪਤਾ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ। ਸੋ ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਥੈਂਕ ਯੂ।